ਸਤਿ ਸ਼੍ਰੀ ਅਕਾਲ। ਅੱਜ ਮੈਂ ਬਣਾ ਜਾ ਰਹੀ ਹਾਂ ਵੈਜ ਤਵਾ ਫਰਾਈ। ਇਸ ਲਈ ਸਬਜ਼ੀਆਂ ਵਿੱਚ ਮੈਂ ਯੂਜ਼ ਕਰ ਰਹੀ ਹਾਂ ਆਲੂ, ਬੈਂਗਣ, ਭਿੰਡੀ ਅਤੇ ਗੋਭੀ। ਤੁਸੀਂ ਕੋਈ ਵੀ ਸਬਜ਼ੀ ਯੂਜ਼ ਕਰ ਸਕਦੇ ਹਾਂ ਜਿਹੜੀ ਤੁਹਾਨੂੰ ਪਸੰਦ ਹੋਵੇ ਜਾਂ ਜਿਹੜੀ ਆਪਣੇ ਕੋਲ ਘਰ ਵਿੱਚ ਹੋਵੇ। ਸਭ ਤੋਂ ਪਹਿਲਾਂ ਅਸੀਂ ਭਿੰਡੀ ਨੂੰ ਦੋਨੋਂ ਸਾਈਡਸ ਤੋਂ ਕੱਟ ਲਵਾਂਗੇ। ਅਤੇ ਇਸ ਤੋਂ ਬਾਅਦ ਸੈਂਟਰ ਵਿੱਚ ਕੱਟ ਦੇ ਦੇਵਾਂਗੇ। ਇਸੇ ਤਰ੍ਹਾਂ ਅਸੀਂ ਸਾਰੀਆਂ ਭਿੰਡੀਆਂ ਕੱਟ ਲਾਂਗੇ। ਹੁਣ ਅਸੀਂ ਬੈਂਗਣ ਨੂੰ ਵੀ ਕੱਟ ਲਵਾਂਗੇ। ਅਤੇ ਕੱਟ ਦੇਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਬੈਂਗਣ ਨੂੰ ਨਾ ਅੰਦਰੋਂ ਚੈੱਕ ਕਰ ਲੈਣਾ ਤਾਂ ਕਿ ਅੰਦਰੋਂ ਖਰਾਬ ਨਾ ਹੋਵੇ ਜਾਂ ਕੋਈ ਸੁੰਡੀ ਨਾ ਹੋਵੇ। ਹੁਣ ਆਲੂਆਂ ਵਿੱਚ ਵੀ ਕੱਟ ਦੇ ਦਾਂਗੇ। ਜੇ ਤਾਂ ਆਲੂਆਂ ਦਾ ਸਾਈਜ਼ ਛੋਟਾ ਆ ਫਿਰ ਤਾਂ ਇੱਕ ਕੱਟ ਹੀ ਠੀਕ ਆ, ਜੇ ਸਾਈਜ਼ ਥੋੜ੍ਹਾ ਵੱਡਾ ਹੈ ਤੁਸੀਂ 2 ਜਾਂ 3 ਕੱਟ ਦੇ ਸਕਦੇ ਹੋ ਤਾਂ ਕਿ ਜਦੋਂ ਅਸੀਂ ਇਹਨਾਂ ਨੂੰ ਫਰਾਈ ਕਰੀਏ ਤਾਂ ਆਲੂ ਚੰਗੀ ਤਰ੍ਹਾਂ ਅੰਦਰੋਂ ਪੱਕ ਜਾਣ। ਹੁਣ ਗਰਮ ਹੋਏ ਤੇਲ ਵਿੱਚ ਅਸੀਂ ਆਲੂਆਂ ਨੂੰ ਫਰਾਈ ਕਰ ਲਾਂਗੇ। ਇਸ ਤੋਂ ਬਾਅਦ ਅਸੀਂ ਬੈਂਗਣਾਂ ਨੂੰ ਵੀ ਫਰਾਈ ਕਰ ਲਾਂਗੇ। ਭਿੰਡੀਆਂ ਭਿੰਡੀਆਂ ਤੋਂ ਬਾਅਦ ਅਸੀਂ ਗੋਭੀ ਨੂੰ ਫਰਾਈ ਕਰ ਲੈਣਾ। ਇਸੇ ਤਰ੍ਹਾਂ ਜਿੰਨੀਆਂ ਵੀ ਸਬਜ਼ੀਆਂ ਹੋਣਗੀਆਂ ਅਸੀਂ ਸਾਰਿਆਂ ਨੂੰ ਫਰਾਈ ਕਰ ਲੈਣਾ। ਇੱਕ ਬੋਲ ਵਿੱਚ 1 ਚਮਚ ਮੈਂ ਨਮਕ ਦਾ ਲਿਆ, 1 ਚਮਚ ਲਾਲ ਮਿਰਚ, 1/2 ਚਮਚ ਚਾਟ ਮਸਾਲਾ ਅਤੇ ਇਹਨਾਂ ਸਾਰਿਆਂ ਨੂੰ ਮਿਕਸ ਕਰ ਲਾਂਗੇ। ਅਤੇ ਜਿਹੜੀਆਂ ਅਸੀਂ ਸਬਜ਼ੀਆਂ ਫਰਾਈ ਕੀਤੀਆਂ ਸੀ ਨਾ ਇਸ ਮਸਾਲੇ ਨੂੰ ਸੁਪਰ ਪਾ ਦਾਂਗੇ। ਚੰਗੀ ਤਰ੍ਹਾਂ ਸਾਰੀ ਸਬਜ਼ੀ 'ਚ ਪਾ ਦੇਣਾ। ਅਤੇ ਸਬਜ਼ੀ ਮਿਕਸ ਕਰ ਲਾਂਗੇ ਤਾਂ ਕਿ ਮਸਾਲਾ ਚੰਗੀ ਤਰ੍ਹਾਂ ਲੱਗ ਜਾਏ। ਹੁਣ 1 ਤਵੇ 'ਤੇ ਅਸੀਂ ਬਟਰ ਲਵਾਂਗੇ। ਜੋ ਬਟਰ ਗਰਮ ਹੋ ਗਿਆ ਤਾਂ ਇਸ ਵਿੱਚ ਜੀਰਾ ਭੁੰਨ ਲਾਂਗੇ, ਕਿਉਂਕਿ ਅਸੀਂ ਤਵਾ ਫਰਾਈ ਬਣਾ ਰਹੇ ਹਾਂ ਇਸ ਲਈ ਉਹ ਫੈਟ ਦੇ ਲਈ ਮੈਂ ਤਵਾ ਯੂਜ਼ ਕਰ ਰਹੀ ਹਾਂ। ਜਦੋਂ ਜੀਰਾ ਭੁੱਜ ਗਿਆ ਤਾਂ ਉਸ ਵਿੱਚ ਪਿਆਜ਼ ਪਾ ਲਾਂਗੇ ਅਤੇ ਇਸ ਨੂੰ ਭੁੰਨ ਲਾਂਗੇ। ਹੁਣ ਇਸ ਵਿੱਚ ਪਾਵਾਂਗੇ ਨਮਕ ਜਿਹੜਾ ਆਪਾਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਹਾਂ, ਜੀਰਾ ਪਾਊਡਰ, ਕਾਲੀ ਮਿਰਚ, ਹਲਦੀ। ਅਤੇ ਇਹਨਾਂ ਸਾਰਿਆਂ ਨੂੰ ਵੀ ਪਿਆਜ਼ਾਂ ਨਾਲ ਭੁੰਨ ਲਾਂਗੇ। ਵਿੱਚ ਧਨੀਆ ਪਾਊਡਰ ਪਾ ਕੇ ਵੀ ਇਹਨੂੰ ਮਿਕਸ ਕਰ ਲਾਂਗੇ।
टमाटो पेस्ट पावांगे ते इस नूं वी भुन लेना। हरा धनिया पाउडर ते गरम मसाला पा के मिक्स कर लेंगे। हम इस थोड़ा पानी पा के भी इस तड़के नाल ही भुन लेना। जो तड़का भुज गया तो असं इस साइड से अपनी जो सब्जियां हुंदियां वो ला देवांगे, जिदा कि आप ब्याह विच देखे होगा कि वह तवे के साइड से ना लगा होंगे। तो जे तो तुसी चाहते हो जिदा अपने ब्याह विच हुंदा है तो कि सब्जी लैनी उन्हें तड़के का मिक्स किया उदा भी कर सकते हो, पर क्योंकि आप घर में एक बारी सारी सब्जियां सर्व करनियां हुंदियां तो आप सारियां ही तड़के नाल मिक्स कर लेंगे। तो बाद इस उपर हरा धनिया पा देंगे तो साड़ी तवा फ्राई रेडी है।